मैं पंजाब तो आया बाय एयर हजूर साहब, तो साड़ी किन्ने दी टिकट हुई है? ठीक है, तो सानू किन्ना टाइम लगे इतने आने वास्ते, तो सानू किन्ने दा इतने आकर रूम मिले, वो सारा थोड़ा दसूंगा इस वीडियो दे विच। ते आपां करते हैं वीडियो शुरू। मेरे वालों थानू सारे प्यार भरी सत श्री अकाल। तो अपनी होगी तैयार बैग, अपना लगेज लगेज में जाऊ, तो अपना हैंडबैग बन जाना, अपनी किट के डॉक्यूमेंट, तो पावर बैंक जो जो फोन की बैटरी लो हो जाए तो ये वो समान रखे हुआ। तो बाकी गड्डी, हाँ एक हूँ तो सब तो एयरपोर्ट इतों 40 से 45 किलोमीटर दूर है, बहुत ईजी है। जे कि दिल्ली तो जाना होंगे बिपता पै जी है, ये घट्टो घट्ट सफर माल है दिल्ली वाला 6-7 घंटे लग जाते हैं, है तो इतों 300 किलोमीटर के गड़ दूर है, और पूरे 6 से 7 घंटे लग जाते। भी डर रहा कि कोई ट्रैफिक जाम होगी तो 2-2.5 घंटे होर बिच गए, तो बंदा यह मन के चलता भी पहले ही पहले एयरपोर्ट तो 8 से 9 घंटे घर तो पहला निकलता। हूँ सानू तो पूरे टाइम जरा निकल जाना, तो सानू पता बिच बचाले रास्ता भी जाके एयरपोर्ट पहुँच ही जाना। थोड़ी जी गड्डी मोड़नी औखी होंगी अंदर, तो बाकी तो नॉर्मल है। कल मैं कह रहा गड्डी धोती थी, सो निहाल पर्ची क्डनी बच्चे वेलकम टू उस बटन दबा बटन बचते फटाफट दबर बस चल जो वापस आना उदो लेने पैसे 30 रुपए लाइब्रेरी लिया है रख भाई समान एयरपोर्ट का नवा नाम रखता शहीद भगत सिंह अंतरराष्ट्रीय हवाई अड्डा चंडीगढ़। चलते हम अंदर एक बंदे की वेट कर रहे जिन्हें मेरे नाल जाने एक मुंडे ने होर ने। चंगा जी फिर बाय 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 बाय। लो अपने भाजी आ गए धामी साहब, ये पूरे सफर मेरे नाल नाल रहेंगे, हम अगे भी लाइना लगे भी हैं। इधर एंट्री है पिछले चैकिंग होंगी, एक बार पुलिस वाले चैक करते किधर अपनी किन्ने नंबर पर है। हैदराबाद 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 है, इतने लिखी हुई नहीं है, हाले शुरू नहीं। अच्छा तो अगे हाले टाइम तो अगले दिखा रहे हैं, हाँ जितने ज़्यादा लाइन लगी उधर होना। अपने वीर मैंने मिलया तो वीर ने साडे वीआईपी एंट्री करवाती, बड़ी लाइन च लगना लगना पे सानू। शुक्रिया वीर तेरा बहुत बहुत वीर, धन्यवाद जी, बहुत बढ़िया लगे थानू मिल के। मैनूं पर मैं ताही कार्ड बनाया था भाजी, ते मैं कहा वी जाणा तां हुंदा ही है, बेनिफिट बहुत हुंदा, हां बेनिफिट लई इहदा जो क्रैडिट कार्ड होंगे उन्होंने मिल जाता है। उपर जाके भाजी आप लो जी चलते अंदर। हूँ असं भी थोड़ी जी अमीर वाली फीलिंग ले लीए, ठीक है, तो उधरों पैसे वाले सारे लो चाह चू पी ली असी, अपना सारा चाह कती चूह नहीं पीती है कि साढ़े पंजाबी ने बोली है ना चाह चूह पी ली। जे कि अं चाह का कप बाहर पीते 150-200 का होना था। किन्ने नंबर गेट पर लगना जाके उधर देखते हूँ जाके। लो जी कि इदा का कार्ड बन जाता आ, सर्च कर लो तुम नियो ग्लोबल, ऐप डाउनलोड करना नियो ग्लोबल। इदा का कार्ड थोड़े ऑनलाइन सारा बिजनेस आधार कार्ड पैन कार्ड सारा डिटेल भर के फिर थोड़े को घर आ जाता कार्ड है, फिर तुम 2 रुपए की रोटी 3 रुपए की रोड खा सकते। किन्ने दिन का प्रोसैस है? प्रोसैस 10 दिन आ जाता बन के। ओके 10 दिन च ना कार्ड थोड़े घर बन के आ जाए, बहुत वधिया चीज़ है। इंटर खर्चा कोई खर्चा नहीं है, फ्री है। जो आप इंटरनेशनल यूज करते हैं तो जो फोरेक्स चार्ज लगते वो फ्री है। मैं जो हूँ थाईलैंड गया, थाईलैंड वरत्या इन्होंने, मेरा कोई चार पैसा उपला एक्स्ट्रा नहीं कटे, जो ऑनलाइन रेट दिखाते थे उ मैं मिले। बड़ा बेनीफिट है, बेनीफिट कार्ड है, हर एक लेना चाहिए, हर एक लेना, जो बंद ट्रैवल करते उन्होंने वास्ते कार्ड बहुत वधिया है। असी सब तो पहला बंदे जो जहाज बैठने लगे, शायद पर बिच बैठे भी ना हो, भी नहीं पता है
ਅੱਜ ਪਹਿਲੀ ਵਾਰ ਹੋਇਆ ਮੈਂ ਜਦ ਦੇਖਿਆ ਵੀ ਲਾਈਨ ਨਹੀਂ ਜੀ ਲੱਗੀ ਹੋਈ ਹੈ ਦੇਖਿਆ ਸਾਡੇ ਪਿੱਛੇ ਕੋਈ ਬੰਦਾ ਨਹੀਂ ਹੈਗਾ ਚਲੋ ਹੁਣ ਦਿਨ ਵੀ ਚੜ੍ਹਦਾ ਜਾਂਦਾ ਕਿੱਥੇ ਆ ਕਿੱਥੇ ਆ ਗੇਟ ਨੰਬਰ ਚਲੋ ਬਈ ਚਲੋ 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 ਤੁਹਾਡੀ ਹੈਗੀ ਇੱਧਰ ਮੇਰੀ ਹੈਗੀ ਹੋਰ ਪਿੱਛੇ ਆ ਦਸ ਆ ਮੇਰੇ ਦਸ ਨੰਬਰ ਇੱਧਰ ਦਸ ਐਫ ਵਿੰਡੋ ਹੈ ਤੁਹਾਡੀ ਵਿੰਡੋ ਹੀ ਹੈ ਹਵਾ ਦੇ ਵਿੱਚ ਉੱਡ ਗਏ ਸੁੱਖੀ ਸੈਂਦੀ ਚੰਡੀਗੜ੍ਹ ਦੇ ਉੱਪਰ ਦੇ ਉੱਡ ਰਹੇ ਹਾਂ ਜਿਹੜੀ ਇੱਕ ਏਅਰ ਹੋਸਟਲ ਹੈ ਨਾ ਉਹ ਆਪਣੀ ਵੀਡੀਓ ਦੇਖਦੀ ਹੈ ਅਤੇ ਉਹਨਾਂ ਨੇ ਇੱਕ ਨਾ ਸਪੈਸ਼ਲ ਨੋਟ ਲਿਖ ਕੇ ਭੇਜਿਆ ਅਤੇ ਲਿਖਿਆ ਹੋਇਆ ਇਸ 'ਤੇ ਬਹੁਤ ਵਧੀਆ ਸਰਵਿਸ ਰਹੀ ਅਤੇ ਇਹਨਾਂ ਵਿੱਚ ਸਟਾਫ 'ਚ ਨਾ ਅਤੇ ਜਿਹੜੀ ਇੱਥੇ ਏਅਰ ਹੋਸਟਲ ਉਹ ਕਹਿੰਦੇ ਅਸੀਂ ਪਿਕਚਰ ਖਿਚਾਉਣੀ ਹੈ ਤੁਹਾਡੇ ਨਾਲ ਅਤੇ ਇਹਨਾਂ ਸਾਨੂੰ ਇੱਥੇ ਹੋਲਡ ਕੀਤਾ ਖੜਾਇਆ ਸਾਨੂੰ ਅਤੇ ਪਿਕਚਰ ਖਿੱਚੇ ਚੱਲਾਂਗੇ ਬਹੁਤ ਵਧੀਆ ਸਰਵਿਸ ਤੁਹਾਡੀ ਹਾਂ ਲਓ ਜੀ ਸਾਹਮਣੇ ਬੱਸਾਂ ਲੱਗ ਗਈਆਂ ਅਤੇ ਇੱਧਰ ਜਹਾਜ਼ ਖੜ੍ਹਾ ਉੱਧਰ ਬੱਸ ਖੜ੍ਹੀ ਆ ਅਤੇ ਚੱਲੀਏ ਆ ਜਾਓ ਤੁਹਾਡੇ ਕੋਲ ਨਾ ਲੋਕਲ ਫਲਾਈਟ ਹੈ ਤਾਂ ਇੱਥੇ ਸਾਡਾ ਸਮਾਨ ਲਾ ਜਾਣਾ ਕੋਈ ਕਹਿੰਦੇ ਸੱਤ ਨੰਬਰ ਪਰ ਗਿਆ ਤਾ ਨਾ ਸੱਤ ਨੰਬਰ ਦਾ ਮੈਂ ਜਹਾਜ਼ ਦੇ ਵਿੱਚ ਦੇਖਿਆ ਤਕਰੀਬਨ 60% ਤੋਂ 70 ਪੰਜਾਬੀ ਹੁੰਦੇ ਜਿਹੜੇ ਵੀ ਚੱਲੇ ਆ ਨੰਦੇੜ ਸਾਹਿਬ ਚੱਲੇ ਸਾਰੇ ਇੱਥੋਂ ਅਤੇ ਹੁਣ ਦੇਖਦੇ ਹਾਂ ਤੁਹਾਨੂੰ ਜਾ ਕੇ ਅੱਗੇ ਰੈਂਟਲ ਕਾਰ ਲਿਖਿਆ ਸਰ ਰੈਂਟਲ ਕਾਰ ਕਰ ਸਕਦੇ ਹਾਂ ਠੀਕ ਹੈ ਪੁੱਛਦੇ ਜਾ ਕੇ ਹਿਸਾਬ ਕਿਤਾਬ ਹੈ ਉਹ ਸਾਹਮਣੇ ਇੱਥੇ ਪੁੱਛ ਸਕਦੇ ਆ ਕਿ ਜੇ ਤੁਸੀਂ ਇੱਥੋਂ ਹਜ਼ੂਰ ਸਾਹਿਬ ਸਿੱਧੀ ਟ੍ਰੇਨ ਜਾਂ ਹੋਰ ਕੁਛ ਕਰਨਾ ਬੱਸ ਅੰਦਰ ਆ ਰੈਂਟਲ ਕਾਰਸ ਇੱਥੇ ਪਤਾ ਕਰੀ ਬੰਦਾ ਪੁੱਛਣਾ ਤਾਂ ਅਜਾ ਪੁੱਛ ਲੈਂਦੇ ਹਾਂ 10,000 ਦੀ ਟੈਕਸੀ ਮਿਲਦੀ ਅਤੇ ਚਾਰ ਬੰਦਿਆਂ ਵਾਸਤੇ ਠੀਕ ਹੈ ਮੇਰੇ ਹਿਸਾਬ ਨਾਲ 2500 ਰੁਪਈਆ ਬਟ ਜਿਹੜੀ ਟ੍ਰੇਨ ਹੈ ਉਹ ਸੈਕਿੰਡ ਏ ਸੀ 600 ਰੁਪਈਆ ਪਰ ਹੈਂਡ ਹਾਂ ਹੁਣ ਅਸੀਂ ਇੱਥੋਂ ਟ੍ਰੇਨ ਜਾਣਾ ਉਹ ਵੀ ਤੁਹਾਨੂੰ ਦੱਸ ਦਿਓ ਮੈਂ ਕਿ ਜਿਹੜੇ ਬੰਦੇ ਕਹਿੰਦੇ ਵੀ ਅਸੀਂ ਟੈਕਸੀ ਜਾਣਾ ਵੀ ਜਾਂ ਹੋਰ ਸਾਨੂੰ ਜਲਦੀ ਕੋਈ ਛੇਤੀ ਪਹੁੰਚਣਾ ਪਰ ਟ੍ਰੇਨ 'ਚ ਥੋੜ੍ਹਾ ਟਾਈਮ ਲੱਗੂਗਾ ਠੀਕ ਨੇ ਅਤੇ ਜਾ ਰਿਹਾ ਪੂਰਾ ਦੱਸਦੇ ਜਾਣਾ ਹੁਣ ਇੱਧਰ ਬਾਹਰ ਜਾਣਾ ਸੀ ਇੱਥੇ ਜਿਹੜੀ ਟੈਕਸੀ ਅਤੇ ਏਅਰਪੋਰਟ ਦੇ ਅੰਦਰ ਦੀ ਟੈਕਸੀ ਤੁਸੀਂ ਏਅਰਪੋਰਟ ਤੋਂ ਬਾਹਰ ਜਾਓਗੇ ਉੱਥੋਂ ਜਾ ਕੇ ਤੁਹਾਨੂੰ 6,000 ਦੀ 7,000 ਦੀ ਬਾਰਗੇਨਿੰਗ ਕਰਕੇ ਸਸਤੀ ਮਿਲ ਸਕਦੀ ਹੈ ਏਅਰਪੋਰਟ ਦੇ ਥੋੜ੍ਹੇ ਚਾਰਜਿਸ ਹਾਂ ਏਅਰਪੋਰਟ ਦੇ ਨਾ ਚਾਰਜਿਸ ਵੀ ਲੈਣੇ ਜਿਹੜੀ ਕੁੜੀ ਖੜੀ ਹੈ ਵੀ ਉਹਨਾਂ ਨੇ ਵੀ ਤਨਖਾਹ ਵਿੱਚ ਕੱਢਣੀ ਹੈ ਠੀਕ ਹੈ ਅਤੇ ਰੇਟ ਥੋੜ੍ਹਾ ਵੱਧ ਏਅਰਪੋਰਟ ਤੋਂ ਬਾਹਰ ਜਾਊਂਗਾ ਏਅਰਪੋਰਟ ਦੇ ਰੇਟ ਜਾ ਕੇ ਤੁਹਾਨੂੰ ਬਾਹਰ ਵਧੀਆ ਮਿਲ ਜਾਣਾ ਹੁਣ ਅਸੀਂ ਬਾਹਰ ਚੱਲੇ ਹਾਂ ਉਹਦੇ ਪਤਾ ਕਰਦੇ ਬਾਹਰ ਕਿੰਨੇ ਕੁ ਦੀ ਮਿਲਦੀ ਹੈ ਮੈਂ ਵੈਸੇ ਪਤਾ ਕੀਤਾ ਤਾਂ ਅਤੇ 7500 ਦੀ ਕਹਿ ਰਿਹਾ ਤਾ ਉਹ ਬੰਦੇ ਨੇ ਨੰਦੇੜ ਸਾਹਿਬ ਤੋਂ ਆਉਣਾ ਤੁਹਾਡੇ ਤੱਕ ਓਕੇ ਜੀ ਉਹਨੇ ਆਪਾਂ ਨੂੰ ਲੈ ਜਾਣਾ 6 ਘੰਟੇ ਕਹਿੰਦੇ ਵੀ 6 ਘੰਟੇ 6 ਤੋਂ 7 ਘੰਟੇ ਲੱਗ ਜਾਂਦੇ ਇੱਥੋਂ ਤੋਂ ਨੰਦੇੜ ਸਾਹਿਬ ਦੇ ਟੈਕਸੀ 'ਚ ਸ਼ੇਅਰਿੰਗ 'ਚ ਤੁਸੀਂ ਟੈਕਸੀ ਕਰਦੇ ਹੋ ਤਾਂ ਹਾਂ ਤੁਹਾਨੂੰ ਠੀਕ ਪੈ ਜਾਂਦੀ ਹੈ ਵੈਲਕਮ ਟੂ ਹੈਦਰਾਬਾਦ ਅਤੇ ਹੋਰ ਥੋੜ੍ਹਾ ਅੱਗੇ ਆ ਕੇ ਪੁੱਛੇ ਇੱਥੇ ਪੁੱਛ ਲਈ ਇੱਕ ਵਾਰੀ ਪੁੱਛ ਲੈਂਦੇ ਆ ਇਨਫੋਰਮੇਸ਼ਨ ਲੈ ਲੈਂਦੇ ਮਾੜਾ ਜਿਹਾ ਵੀ ਇੱਥੇ ਟੈਕਸੀ ਬੱਸ ਸਰਵਿਸ ਹੀ ਪੁੱਛੀ ਯਾਰ ਉਹ ਵੀ ਪੁੱਛ ਲੈਂਦੇ ਇਹ ਦੇਖ ਲਓ ਹੁਣ ਉਹ ਦੇਖ ਲਓ ਬਸ ਬੈਟਰ ਮੈਂ ਕਹਿੰਦਾ 300 ਹੋਰ ਕਿ ਬਸ ਠੀਕ ਹੈ ਬੈਟਰ ਓਕੇ ਹਾਂ ਸਾਨੂੰ ਕੋਈ ਕਾਹਲੀ ਨਹੀਂ ਸਾਡੇ ਕੋਲ ਘੱਟੋ ਘੱਟ ਟਾਈਮ ਵਾਧੂ ਪਿਆ ਅਤੇ ਇਹ ਸਿੱਧੀ ਜਾ ਕੇ ਉੱਥੇ ਹੀ ਛੱਡਦੀ ਹੈ ਨਾ ਇਹ ਬਸ ਰੇਲਵੇ ਸਟੇਸ਼ਨ ਛੱਡਦੀ ਸਿਕੰਦਰਾਬਾਦ ਇੱਥੇ ਲਿਖ ਕੇ ਆ ਜਾਂਦਾ ਸਿਕੰਦਰਾਬਾਦ ਠੀਕ ਹੈ ਅਤੇ ਉਹ ਆ ਗਈ ਬਸ ਇੱਕ ਹੋਰ ਆ ਗਈ ਪਿੱਛੇ ਆਹ ਚੱਲੀ ਅਤੇ ਇਹ ਲੱਗ ਜਾਣੀ ਇਹਦੇ ਵਿੱਚ ਸਵਾਰੀਆਂ ਬਹਿ ਜਾਣੀਆਂ ਫਿਰ ਆਹ ਵੀਰ ਪੰਜਾਬ ਤੋਂ ਆਇਆ ਇੱਥੇ ਬੰਦੇ ਬਹੁਤ ਮੁੰਡੇ ਮੈਨੂੰ ਮਿਲੇ ਆ ਵੀ ਜਿਹੜੇ ਪੰਜਾਬ ਤੋਂ ਵੀਜ਼ਾ ਲਾਉਣੇ ਪਿੱਛੇ ਵੀ ਖੜ੍ਹੇ ਤੇ ਮੁੰਡੇ ਜਿਹੜੇ ਵੀਜ਼ਾ ਲਾਉਣ ਵਾਸਤੇ ਖੜ੍ਹੇ ਤੇ ਦੁਬਈ ਚੱਲੇ ਵੀਰੇ ਅਤੇ ਬੱਸ ਦੇ ਵਿੱਚ ਰੱਖ ਕੇ ਬਹੁਤ ਵੱਡੇ ਵੱਡੇ ਬੈਨਰ ਲਾਏ ਹੋਏ ਬਹੁਤ ਸੋਹਣੀ ਐਡਵਰਟਾਈਜ਼ਮੈਂਟ ਕੀਤੀ ਹੋਈ ਜਿਹੜੇ ਨੇ ਪਿੱਛੇ ਤੱਕ ਮੈਂ ਦੇਖਦਾ ਆ ਰਿਹਾ ਤਾਂ ਕੇਲੇ ਦੇ ਪੱਤੇ ਵਿਕਦੇ ਆ
ਮੈਨੂੰ ਲੱਗਦਾ ਨਾ ਕੇਲੇ ਜਿਹੜੇ ਰੋਟੀ ਧਰ ਕੇ ਖਾਂਦੇ ਹੋਣੇ ਪਰ ਉਹ ਹੋਣੇ ਨਾ ਪੱਤਰਾਂ ਵਾਂਗ ਹਾਂ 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 ਉਹ ਸਾਹਮਣੇ ਸਟੈਚੂ ਆ ਕਹਿੰਦੇ ਵੀ ਇਹ ਸਟੈਚੂ ਨੂੰ ਸ਼ਾਮ ਨੂੰ ਬਹੁਤ ਲੋਕ ਦੇਖਣ ਆਉਂਦੇ ਇੱਥੇ ਆਹ ਨੇੜੇ ਨੇੜੇ ਜਿਹੜੀ ਸੜਕ ਚੱਲ ਰਹੀ ਹੈ ਸੋ ਨਾਲ ਦੀ ਨਾਲ ਆਪਾਂ ਨੇ ਹੈਦਰਾਬਾਦ ਸ਼ਹਿਰ ਵੀ ਦੇਖ ਲਿਆ ਇੱਥੇ ਦਾ ਰੇਲਵੇ ਸਟੇਸ਼ਨ ਸਿਕੰਦਰਾਬਾਦ ਅਤੇ ਦਿਖਾਉਂਦਾ ਤੁਹਾਨੂੰ ਬਾਹਰ ਜਾ ਕੇ ਹੋਰ ਬਾਈ ਗੇਟ ਚਲੋ ਜੀ ਇੱਧਰ ਨੂੰ ਜਾ ਕੇ ਅੰਦਰ ਜਾ ਕੇ ਐਂਟਰੀ ਸਾਨੂੰ ਹਾਲੇ ਟਾਈਮ ਹੈ ਵੀ ਸਾਡੀ ਹਾਲੇ ਜਿਹੜੀ ਟ੍ਰੇਨ ਲੱਗਣੀ 2 ਘੰਟੇ ਤੱਕ ਲੱਗਣੀ ਅਤੇ ਭੁੱਖ ਲੱਗੀ ਹੋਈ ਸਾਹਮਣੇ ਦੇ ਉਹ ਸੰਦਰਸ਼ਨੀ ਵੈਜ ਪਿਓਰ ਅਸੀਂ ਪੁੱਛਿਆ ਅੰਦਰ ਜਾ ਕੇ ਵੀ ਖਾਣ ਨੂੰ ਕਿਹੜਾ ਵਧੀਆ ਕਹਿੰਦੇ ਉਹ ਸਾਹਮਣੇ ਜਾਓ ਰੇਲਵੇ ਸਟੇਸ਼ਨ ਦੇ ਸਾਹਮਣੇ ਖਾਣ ਨੂੰ ਵਧੀਆ ਢਾਬਾ ਜਾ ਉਹ ਪਿਓਰ ਵੈਜ ਲਿਖਿਆ ਨਾਲੇ ਅਤੇ ਸਾਹਮਣੇ ਅਸੀਂ ਹੁਣ ਖਾਣਾ ਖਾ ਕੇ ਚੱਲੇ ਅੰਦਰ ਨੂੰ ਦਿਖਾਉਂਦਾ ਤੁਹਾਨੂੰ ਅੰਦਰ ਜਾ ਕੇ ਅਤੇ ਸਾਡੀ ਜਿਹੜੀ 1 ਵਜੇ ਟ੍ਰੇਨ ਚੱਲਣੀ ਹੈ ਦੇਵਗਿਰੀ ਹੈ ਨਾ ਹਾਂਜੀ 1:25 1:25 ਦੇ ਲੱਗਦੀ ਹੈ ਜਿਹੜੀ ਸਾਡਾ ਜਹਾਜ਼ ਚੱਲਿਆ ਸਾਡਾ ਉੱਡਿਆ ਉੱਥੋਂ 7 ਵਜੇ ਉੱਡਿਆ ਅਤੇ 9 ਵਜੇ ਅਸੀਂ ਉੱਤਰ ਗਏ ਤਕਰੀਬਨ ਮੰਨ ਕੇ ਚੱਲੋ ਤੁਸੀਂ 12 ਜਾਂ 13 ਘੰਟੇ ਦਰਬਾਰ ਸਾਹਿਬ ਪਹੁੰਚ ਜਾਂਦੇ ਆ ਆਰਾਮ ਨਾਲ 12-13 ਘੰਟੇ ਲੱਗ ਜਾਂਦੇ ਆ ਇਹ ਜਿਹੜੀ ਟ੍ਰੇਨ ਦੀ ਟਿਕਟ ਵੀ ਤੁਸੀਂ ਔਨਲਾਈਨ ਬੁੱਕ ਕਰ ਸਕਦੇ ਇੱਥੇ ਆ ਕੇ ਵੀ ਟਿਕਟ ਲੈ ਸਕਦੇ ਆ ਮਿਲ ਜਾਂਦੀ ਕੋਈ ਬੜੀ ਗੱਲ ਨਹੀਂ ਆ ਕੇ ਨੋਰਮਲ ਤੁਸੀਂ ਇੱਥੇ ਆ ਕੇ ਵੀ ਟਿਕਟ ਲੈ ਸਕਦੇ ਆ ਅਤੇ ਜਹਾਜ਼ ਦੀ ਸਾਨੂੰ ਪਹਿਲੀ ਔਨਲਾਈਨ ਬੁੱਕ ਕਰਨੀ ਪੈਣੀ ਉਹ ਨਹੀਂ ਜਾਗਾ ਵੀ ਤਾਂ ਉੱਥੇ ਜਾ ਕੇ ਕਹਿੰਦੇ ਏਅਰਪੋਰਟ 'ਤੇ ਮਿਲੀ ਜਾ ਕੇ ਉਹ ਫਿਰ ਬਹੁਤ ਕੋਸਟਲੀ ਮਿਲਦੀ ਹੈ ਹਾਂ ਹਾਂ ਅਤੇ ਤੁਹਾਡਾ ਬਜਟ ਮਤਲਬ ਤੁਹਾਨੂੰ ਆਪ ਲੱਗੂ ਮੈਂ ਇਹ ਸੋਚਦਾ ਵੀ ਆਉਣ ਜਾਣ ਦਾ ਆਪਣਾ ਤਕਰੀਬਨ 20-22 ਹਜ਼ਾਰ 'ਚ ਬੰਦਾ ਆਉਣ ਜਾਣ ਹੋ ਜਾਂਦਾ ਇੱਕ ਬੰਦੇ ਦਾ ਵਧੀਆ ਵਧੀਆ ਪਲੈਨ ਕਰਕੇ ਜੇ ਪਲੈਨ ਕਰਕੇ ਬੰਦਾ ਆਵੇ ਅਤੇ 14-15 ਹਜ਼ਾਰ ਦੇ ਜਹਾਜ਼ ਦੀ ਟਿਕਟ ਬਣ ਜਾਂਦੀ ਹੈ ਅਤੇ 1000 ਰੁਪਏ ਜੋ 2000 ਆਪਾਂ ਸਮਝ ਲਓ ਵੀ ਟ੍ਰੇਨ ਦਾ ਅਪ ਡਾਊਨ ਹੋਵੇ ਬੰਦਾ ਹੋਰ ਖਾਣਾ ਪੀਣੀ ਵਿੱਚ ਲਾ ਕੇ 17-18 ਤੱਕ ਉਹ ਵੀ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਖਰਚਾ ਕਰਦੇ ਮਤਲਬ 2 ਜਣਿਆਂ ਦੀ ਫੈਮਿਲੀ ਦਾ 20 ਹਜ਼ਾਰ ਦੇ ਬਜਟ 'ਚ ਹਜ਼ੂਰ ਸਾਹਿਬ ਮੱਥਾ ਟੇਕ ਕੇ ਜਾ ਸਕਦੇ ਲਓ ਜੀ ਇੱਥੇ ਦਾ ਸਟਾਫ ਹੈ ਜਿੱਥੇ ਅਸੀਂ ਖਾਣਾ ਖਾਧਾ ਅਤੇ ਬਹੁਤ ਵਧੀਆ ਲੱਗਿਆ ਖਾਣਾ ਖਾ ਕੇ ਤੁਹਾਡਾ ਬਹੁਤ ਵਧੀਆ ਓਕੇ ਸ਼ੁਕਰੀਆ ਬਾਈ ਇੱਥੇ ਨਾ ਆ ਗਈ ਆ ਜਿਹੜੀ ਦੇਵਗਿਰੀ ਐਕਸਪ੍ਰੈਸ ਨਾ 17-058 ਇਹ ਜਾ ਰਹੀ ਸਾਡੀ ਸਕੀਪ ਥੋੜ੍ਹਾ ਜਿਹਾ ਮੈਂ ਥੋੜ੍ਹਾ ਉਹ ਕਰਦਾ ਅਤੇ ਹਾਂ ਆ ਜਾਣੀ ਸਾਡੀ ਉੱਧਰ ਇਹਨਾਂ ਦੀ ਇੱਕ ਚੀਜ਼ ਦੇਖੀ ਆ ਇਹ ਆਪਣੀ ਭਾਸ਼ਾ 'ਚ ਵੀ ਦੱਸਦੇ ਆ ਬਿਲਕੁਲ ਪੰਜਾਬੀ 'ਚ ਜਾਂ ਆਪਣੇ ਨਾ ਆਪਣੇ ਇੱਧਰ ਦੀ ਜਿਹੜੀ ਇੱਧਰ ਦੀ ਅਤੇ ਹਿੰਦੀ ਅਤੇ ਇੰਗਲਿਸ਼ ਚੱਲੀਏ ਸਾਡਾ ਟਿਕਟ ਕਾਊਂਟਰ ਹੈ ਸਾਈਡ ਆਹ ਟਿਕਟ ਕਾਊਂਟਰ ਇੱਥੋਂ ਟਿਕਟ ਲੈ ਕੇ ਅਤੇ ਇਹ ਸਾਨੂੰ ਤੁਸੀਂ ਟ੍ਰੇਨ ਫੜ ਸਕਦੇ ਆ ਕੇ ਅਤੇ ਇੱਧਰ ਉਹ ਵੀ ਲਿਖਿਆ ਸਾਹਮਣੇ ਆ ਵੀ ਰਹੇ ਲਿਖ ਕੇ ਉੱਧਰ ATM ਮਸ਼ੀਨ ਆ ਉਹ ਮੈਂ ਕਹਿੰਦਾ ਇੱਥੇ ਵੀ ਟਿਕਟਾਂ ਨਿਕਲਦੀਆਂ ਹੋਣੀਆਂ ਹਾਂਜੀ ਹਾਂ ਮਸ਼ੀਨਾਂ ਵੀ ਜਦੋਂ ਉਹਨਾਂ ਪਰ ਤੁਸੀਂ ਔਨਲਾਈਨ ਵੀ ਟਿਕਟਾਂ ਕੱਢ ਸਕਦੇ ਇੱਥੇ ਸਾਡੀ ਜਿਹੜੀ ਟ੍ਰੇਨ ਲੱਗਣੀ ਪਲੇਟਫਾਰਮ ਨੰਬਰ 7 ਪਰ ਹੈ ਅਤੇ ਆ ਜਾਓ ਵੈਸੇ ਚੰਗਾ ਲੱਗਿਆ ਜਿਹੜੇ ਇੱਥੇ ਦੇ ਇੱਧਰ ਪੁਲਿਸ ਵਾਲੇ ਬਹੁਤ ਹੈਲਪ ਕਰ ਰਹੇ ਉਹ ਵੀ ਹੈ ਨਾ ਜਿਹਨੇ ਪੁਲਿਸ ਵਾਲੇ ਬਹੁਤ ਵਧੀਆ ਕੋਪਰੇਟ ਆਏ ਨਾ ਅਸੀਂ ਹਾਂ ਬਹੁਤ ਵਧੀਆ ਗੱਲਬਾਤ ਕਰ ਰਹੇ ਹਾਂ ਉਹ ਸਾਹਮਣੇ ਆ ਗਿਆ 6-7 ਪਲੇਟਫਾਰਮ ਇੱਧਰ ਨੂੰ ਚੱਲੀਏ ਇੱਧਰ ਚੱਲੀਏ ਇੱਧਰ ਨੂੰ ਚੱਲਦੇ ਹਾਂ ਇੱਧਰ ਲਿਫਟ ਹੈਗੀ ਹੈ 6-7 ਹਾਲੇ ਤਾਂ ਹੋਰ ਟ੍ਰੇਨ ਲੱਗੀ ਵੀ ਹੋਣੀ ਮੇਰੇ ਖਿਆਲ 'ਚ ਨਾ ਇਸ ਤੋਂ ਬਾਅਦ ਆਊਗੀ ਹੈ ਨਾ ਮੈਨੂੰ ਲੱਗਦਾ ਸਾਡੀ ਦੇਵਗਿਰੀ ਐਕਸਪ੍ਰੈਸ ਅਤੇ ਆਪਣਾ ਹੈਗਾ AC ਹੈ ਨਾ ਹਾਂਜੀ 20-23 ਕੈਬਿਨ ਆਪਣਾ ਹਾਂ ਅਤੇ 20 ਕੈਬਿਨ ਆ ਜਿਹੜੀ ਸਾਨੂੰ ਟ੍ਰੇਨ ਦੀ ਟਿਕਟ AC ਵਾਲੀ ਮਿਲੀ ਹੈ ਜੀ ਉਹ 600 ਰੁਪਏ ਦੀ ਇੱਕ ਬੰਦੇ ਦੀ 600 ਰੁਪਏ ਦੀ AC ਡੱਬਾ 600 ਰੁਪਏ ਦੀ ਲਓ ਵੀ ਅੰਦਰ ਚੱਲੀਏ ਹਲੇ AC ਔਨ ਨਹੀਂ ਕਰਿਆ ਕਰਿਆ ਹੋਇਆ ਹੈ ਪਤਾ ਨਹੀਂ ਹਲੇ ਨਾ ਇਹਨੇ ਮੋਸਟਲੀ ਲੱਤੀ ਆ ਹਾਂ ਜਿੱਦਾਂ ਉਬਾਲੀ ਹੁੰਦੀ ਪਾਣੀ ਦੇ ਵਿੱਚ ਹੈ ਨਾ ਗਿੱਲੀ ਗਿੱਲੀ ਹੈ ਸੁੱਕੀ ਹੋਈ ਨਹੀਂ ਹੈਗੀ ਹਾਂ ਲਓ ਜੀ ਸਾਡੀ ਹੁਣ ਟ੍ਰੇਨ ਚੱਲ ਪਈ ਹੈ ਫਿਰ ਖੜ ਗਈ ਕਹਿਣ ਦੀ ਦੇਰ ਤੀ ਫਿਰ ਬੰਦਾ ਚੜ੍ਹਾਉਣਾ ਹੋਣਾ ਮੈਨੂੰ ਲੱਗਦਾ ਹੈਦਰਾਬਾਦ ਤੋਂ ਨੰਦੇੜ ਸਾਹਿਬ ਦਾ ਮੈਪ ਕੱਢਿਆ ਮੈਂ ਅਤੇ ਟੋਟਲ ਕਿੱਥੇ ਗਿਆ 5 ਘੰਟੇ ਕਹਿ ਰਹੇ 5 ਘੰਟੇ ਲੱਗਣਗੇ ਉਸ ਕਰਦਾ ਬਈ ਟੋਟਲ 5 ਘੰਟੇ ਲੱਗਣਗੇ ਮੇਰੀ ਲੋਕੇਸ਼ਨ ਦਾ ਨੰਦੇੜ ਸਾਹਿਬ ਦੇ ਆਹ ਕੱਢੇ ਹੋਏ ਜੀ ਅਤੇ ਟੋਟਲ ਕਿਲੋਮੀਟਰ ਬਣ ਜਾਂਦਾ 266 ਕਿਲੋਮੀਟਰ ਹੈਦਰਾਬਾਦ ਤੋਂ ਚੱਲ ਪਏ ਅਸੀਂ ਥੋੜ੍ਹੀ ਥੋੜ੍ਹੀ ਜਿਹੀ ਚਾਹ ਦਿੰਦੇ ਹਾਂ
ਸਫ਼ਰ ਵੈਸੇ ਬਹੁਤ ਵਧੀਆ ਰਿਹਾ, ਅਸੀਂ ਰੈਸਟ ਵੀ ਹੋ ਲਈ ਸਾਡੇ ਵਿੱਚ ਅਤੇ ਸਾਰਾ ਕੁਝ ਹੋ ਗਿਆ। ਹੁਣ ਜਾ ਕੇ ਨਹਾ ਧੋ ਕੇ ਫਰੈਸ਼ ਹੋ ਗਏ ਅਤੇ ਜਾ ਕੇ ਸਾਡਾ ਟੀਚਰ ਵੀ ਰਹਿਰਸਾ ਦੇ ਪਹਾੜ 'ਚ ਪਹੁੰਚੀਏ, ਜਦੋਂ ਸ਼ਾਮ ਦਾ ਆਪਣਾ ਸੁਖਾਸਨ ਹੁੰਦਾ ਉਸ ਟਾਈਮ ਅਸੀਂ ਦਰਬਾਰ ਸਾਹਿਬ ਪਹੁੰਚਣਾ ਚਾਹੁੰਦੇ ਹਾਂ, ਪਹੁੰਚ ਜਾਣਾ ਚਾਹੁੰਦੇ ਹਾਂ। ਬਿਲਕੁਲ ਆਰਾਮ ਨਾਲ ਆਪਾਂ ਚਾਹ ਪੀ ਲਓ ਸਾਰੇ ਜਣੇ। ਲਓ ਜੀ ਪੁੱਜ ਗਏ ਨੰਦੇੜ ਸਾਹਿਬ, ਅਤੇ ਇੱਥੇ ਆਪਾਂ ਨੰਦੇੜ ਸਾਹਿਬ ਕਹਿੰਦੇ, ਇਕੱਲਾ ਨੰਦੇੜ ਕਹਿੰਦੇ ਇਹ, ਆਪਾਂ ਸਾਹਿਬ ਲਾ ਲੈਂਦੇ ਨਾਲ, ਹੈ ਨਾ, ਸਾਹਿਬ ਲਾ ਲਓ ਜੇ ਸਾਹਿਬ ਕਹਿੰਦੇ ਪਛਾਣ ਕਿੱਥੇ ਕਿੱਥੇ ਆਏ ਕਹਿੰਦੇ ਫਿਰ। ਹਾਂ ਜੇ ਤੁਸੀਂ ਆਏ ਭਾਈ ਇੱਥੇ, ਜੇ ਕਿਸੇ ਨੂੰ ਪੁੱਛਣਾ ਵੀ ਹੋਇਆ ਨਾ ਇਕੱਲਾ ਨੰਦੇੜ ਕਿਹੋ, ਆਪਾਂ ਤਾਂ ਅਸੀਂ ਤਾਂ ਕਹਿੰਦੇ ਕਿੱਥੇ ਚੱਲੇ, ਨੰਦੇੜ ਸਾਹਿਬ ਚੱਲੇ ਜਾਂ ਹਜ਼ੂਰ ਸਾਹਿਬ ਚੱਲੇ। ਆਪਾਂ ਯੂਜ਼ ਟੂ ਹੋਣਾ, ਆਪਾਂ ਯੂਜ਼ ਟੂ ਵੀ ਆਪਾਂ ਸਿੰਘਾਂ ਜਿੱਥੇ ਵੀ ਸਾਡੇ ਗੁਰੂ ਉੱਥੇ ਆਪਾਂ ਸਾਹਿਬ ਲਾਉਂਦੇ ਨਾਲ। ਲੈ ਵੀ ਖੜਨ ਲੱਗੀ ਟ੍ਰੇਨ, ਸਾਹਮਣੇ ਲੱਗਾ ਹਜ਼ੂਰ ਸਾਹਿਬ ਨੰਦੇੜ, ਅਤੇ ਚੱਲਦੇ ਅੱਗੇ ਕਿੱਧਰ ਨੂੰ ਜਾ ਕੇ ਸਿਕੰਦਰਾਬਾਦ। ਲਓ ਜੀ ਸਿੰਘ ਸਾਹਿਬ ਸਾਨੂੰ ਦੇਣ ਆ ਗਏ ਨੇ, ਅਤੇ ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਅਤੇ ਹੁਣ ਇੱਕ ਦੋ ਦਿਨ ਪੂਰਾ ਸਾਨੂੰ ਤੇ ਗਾਈਡ ਕਰਨਗੇ, ਜਿਹੜਾ ਦੁਸਹਿਰਾ ਸਾਨੂੰ ਦੱਸਣਗੇ। ਚੱਲੇ ਜੀ ਫਿਰ ਹੁਣ ਆਪਾਂ, ਹਾਂਜੀ ਹਾਂਜੀ ਚਲੋ ਆ ਚਲੋ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਅੱਜ ਉੱਥੇ ਬਾਹਰ ਮਿਲ ਜਾਂਦੀ ਨੇ ਆਪਣੇ ਬਾਹਰ ਵੀ, ਬਾਹਰ ਟੈਂਪੂ ਅਤੇ ਸਾਰਾ ਕੁਝ ਮਿਲ ਜਾਂਦਾ, ਆ ਜਾਓ ਬਾਹਰ ਬਾਹਰ ਆ ਜਾਓ। ਉਹ ਵੈਸੇ ਲਿਖਿਆ ਜਿਹੜੀ ਫ੍ਰੀ ਬੱਸ ਸੇਵਾ ਸੱਚਖੰਡ ਵਾਲਿਆਂ ਦੀ, ਉਹ ਸਾਈਡ ਖੜ੍ਹਦੀ ਜਾ ਕੇ ਇੱਥੋਂ ਤੁਸੀਂ ਫ੍ਰੀ ਬੱਸ ਸੇਵਾ 'ਚ ਵੀ ਜਾ ਸਕਦੇ ਆ, ਅਤੇ ਜਿਹੜੇ ਦਰਬਾਰ ਸਾਹਿਬ ਨੂੰ ਜਾਂਦੀ ਬੱਸਾਂ। ਅਸੀਂ ਆਟੋ ਕਰ ਲਿਆ ਅਤੇ ਹਾਲੇ ਸਾਨੂੰ ਪਤਾ ਨਹੀਂ ਲੱਗਿਆ ਵੀ ਕਿੰਨੇ ਪੈਸੇ ਲੈਣੇ ਨੇ, ਇਹ ਉਧਰੇ ਤਾਂ ਪਤਾ ਲੱਗੂਗਾ, ਉਹ ਸਿੰਘ ਸਾਹਿਬ ਨੇ ਕਰਤਾ, ਅਤੇ ਕਹਿੰਦਾ ਤੁਸੀਂ ਆਟੋ 'ਚ ਚੱਲੋ। ਲਓ ਜੀ ਬਾਬਾ ਜੀ ਸਾਡੇ ਨਾਲ ਨਾਲ ਚੱਲੇ ਨੇ ਇੱਧਰ, ਅਤੇ ਮੈਂ ਦੋ ਨੰਬਰ 'ਤੇ, ਅਤੇ ਮੈਂ ਹੁਣੀ ਪਤਾ ਕੀਤਾ ਸੀ ਕਿੰਨਾ ਕਿਰਾਇਆ ਚੱਲਦਾ, ਕਹਿੰਦੇ ਵੀ 100 ਰੁਪਏ ਕਿਰਾਇਆ ਚੱਲਦਾ, ਅਤੇ ਜੇ 5 ਸਵਾਰੀਆਂ ਹੋ ਜਾਣ ਤਾਂ 20-20 ਰੁਪਏ ਕਿਰਾਇਆ ਪੈ ਜਾਣਾ। ਉਹ ਵੈਸੇ 20 ਰੁਪਏ ਇੱਕ ਸਵਾਰੀ ਦਾ ਕਿਰਾਇਆ ਦਾ ਲੈਂਦੇ ਇਹ, ਵੀ ਜੇ 5 ਸਵਾਰੀਆਂ ਹੋਣ ਅਤੇ 100 ਰੁਪਏ ਕਿਰਾਇਆ ਚੱਲਦਾ। ਲਓ ਜੀ ਦਰਬਾਰ ਸਾਹਿਬ ਦੇ ਕੋਲੇ ਲਿਆ ਵੀਰ ਟੈਂਪੂ 'ਚ, ਚੇਨਈ ਤੋਂ ਆਏ ਹੋਏ ਨੇ ਸਿੰਘ ਆਪਣੇ, ਤਾਂ ਭੈਣ ਜੀ ਅਤੇ ਸਾਨੂੰ ਮਿਲੇ ਅਤੇ ਵੀਡੀਓ ਦੇਖਦੇ ਹਾਂ, ਬਹੁਤ ਬੱਲੇ ਬੱਲੇ ਚੇਨਈ ਸਾਈਡ ਦੇ ਵੀ ਸਾਡੇ ਸਿੰਘ ਆਏ ਹੋਏ ਨੇ ਇੱਥੇ। ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ, ਓਕੇ ਜੀ ਓਕੇ ਜੀ। ਕੱਲ੍ਹ ਦੀਆਂ ਤਿਆਰੀਆਂ ਚੱਲ ਰਹੀਆਂ ਅਤੇ ਸੰਗਤਾਂ ਇੱਧਰ ਦਰਬਾਰ ਸਾਹਿਬ ਮੇਨ, ਅਤੇ ਹੁਣ ਪਹਿਲਾਂ ਅਸੀਂ ਰੂਮ 'ਚ ਜਾ ਕੇ ਫਿਰ ਅਸੀਂ ਤਾਂ ਮੁੜ ਕੇ ਆਵਾਂਗੇ, ਅਤੇ ਇੱਧਰ ਘੋੜਾ ਖੜਾ ਜੀ ਗੁਰੂਆਂ ਦਾ, ਉਹਨਾਂ ਦੀ ਪੀੜ੍ਹੀ ਪਿੱਛੋਂ ਕਹਿੰਦੇ ਐਂ ਦੱਸਦੇ ਆ, ਅਤੇ ਸਾਹਮਣੇ ਮੇਨ ਦਰਬਾਰ ਸਾਹਿਬ ਆਉਂਦੇ ਆ ਫਿਰ ਦੁਆਰੇ। ਲਓ ਜੀ ਸਾਨੂੰ ਰੂਮ ਮਿਲਿਆ ਪੰਜਾਬ ਭਵਨ ਦੇ ਵਿੱਚ, ਅਤੇ ਦੁਸਹਿਰੇ ਕਰਕੇ ਨਾ ਵੀ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ, NRA ਨਿਵਾਸ ਸਾਰੇ ਬੁੱਕ ਨੇ, ਅਤੇ ਹੁਣ ਸਾਨੂੰ ਇੱਥੇ ਰੂਮ ਮਿਲ ਜਾਣਾ, ਅਤੇ ਹੁਣ ਇੱਥੇ ਸਟੇਅ ਕਰਦੇ ਹਾਂ, ਅਤੇ ਇੱਥੋਂ ਗੁਰਦੁਆਰਾ ਤਕਰੀਬਨ ਮੈਂ ਕਹਿੰਦਾ ਵੀ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ। ਲਓ ਜੀ ਇੱਥੇ ਰੂਮ ਲਈ ਕਾਊਂਟਰ ਜਮ੍ਹਾਂ, ਅਤੇ ਅਸੀਂ ਜਮ੍ਹਾਂ ਕਰੋ, ਹੁਣ ਤੁਹਾਨੂੰ ਦੱਸਦੇ ਵੀ ਕਿੰਨੇ ਕਿਆ ਕੁਛ ਹਿਸਾਬ ਕਿਤਾਬ ਸੀ। ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਾਨੂੰ ਆਉਣ ਦੀ ਸਪੋਰਟ ਇੱਥੇ ਰੂਮ ਦਵਾ ਦਿੱਤਾ, ਪਰ ਅੱਜ ਦਾ ਜਿਹੜਾ ਦਿਨ ਆ ਵੀ ਅੱਜ ਥੋੜ੍ਹਾ ਜਿਹਾ ਨਾ ਵੀ ਵਿਸ਼ਵਾਸ ਲਾਉਣੀ ਪੈਂਦੀ ਥੋੜ੍ਹੀ ਜੀ, ਜਿਹੜੇ ਇਹ ਦਿਨ ਚੱਲਦੇ ਆ ਅਤੇ ਇਸ ਦਿਨ ਕਹਿੰਦੇ ਸਾਰਾ ਜਾਣੀ ਕਿ ਅੱਗੇ ਤੋਂ ਕੋਈ ਸਿਫਾਰਸ਼ ਪਾ ਕਰੂੰ, ਜਿਹੜੇ ਆਹ ਦੁਸਹਿਰੇ ਕਰਕੇ ਇੱਕ ਦੂਜਾ ਦੋ ਦਿਨ ਫਿਰ ਨੋਰਮਲ ਹੋ ਜਾਂਦਾ, ਫਿਰ ਤਾਂ ਅਗਰ ਤੁਸੀਂ ਆਪ ਲੈ ਸਕਦੇ ਕਿਸਾਨ ਭਵਨ 'ਚ। ਹਾਂ ਅਤੇ ਇੱਥੇ ਜਿਹੜਾ ਸਾਨੂੰ ਰੂਮ ਦਾ ਮਿਲਿਆ 500 ਰੁਪਏ ਇੱਕ ਦਿਨ ਦਾ। ਮੈਂ ਕਿਹੜੀ ਵੈਬਸਾਈਟ ਤੋਂ ਟਿਕਟ ਬੁੱਕ ਕੀਤੀ ਉਹ ਤੁਹਾਨੂੰ ਦਿਖਾਉਂਦਾ, ਉਹ ਵੈਬਸਾਈਟ ਹੈਗੀ ਸਕਾਈ ਸਕੈਨਰ, ਆਹ ਤੁਸੀਂ ਦੇਖੋ ਇੱਥੋਂ ਜਾ ਕੇ ਤੁਸੀਂ ਭਰ ਲੈਣਾ ਪੰਜਾਬ। ਹੁਣ ਸਾਡਾ ਥੋੜ੍ਹਾ ਟਾਈਮ ਟੇਬਲ ਹੈ ਨਹੀਂ, ਅਸੀਂ 9 ਵਜੇ ਤੋਂ ਉਤਰ ਗਏ, ਸਾਡੀ 1 ਵਜੇ ਟ੍ਰੇਨ ਚੱਲੀ ਹੈ, ਹੁਣ ਜਿਹੜੇ ਉਹ ਸਾਡੇ ਵਿੱਚ 9 ਤੋਂ ਲੈ ਕੇ 4-5 ਘੰਟੇ ਵਿੱਚ ਖਰਾਬ ਹੋਏ। ਬਿਲਕੁਲ ਉਹੀ ਸਾਡੀ, ਜੇ ਸਾਡਾ ਬੱਚਾ ਸਾਨੂੰ 9 ਤੋਂ 10 ਵਜੇ ਟ੍ਰੇਨ ਮਿਲ ਜਾਵੇ, ਟ੍ਰੇਨ ਮਿਲ ਜਾਂਦੀ ਉਸ ਤੋਂ ਬਾਅਦ ਸਾਨੂੰ 1 ਜਾਂ 2 ਵਜੇ ਨੇ ਇੱਥੇ ਲਾ ਦੇਣਾ, ਤਾਂ ਆਹ ਥੋੜ੍ਹਾ ਵੀ ਟਾਈਮ ਖਰਾਬ ਹੋਇਆ ਨਹੀਂ, ਇਸ ਪਹਿਲਾਂ ਇੱਥੇ ਜਲਦੀ ਪਹੁੰਚ ਜਾਣਾ, ਅਤੇ ਆਪਾਂ ਹੁਣ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ, ਮਿਲਦੇ ਹੁਣ ਫਿਰ ਕਿਸੀ ਇੱਥੇ ਨੇ ਵੀਡੀਓ ਦੇ ਦਰਬਾਰ ਸਾਹਿਬ ਦੀ ਵੀਡੀਓ ਦੇ ਵਿੱਚ, ਆਪਾਂ ਸਾਰਾ ਇੱਥੇ ਕਵਰ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।